जिन्हां दे रुतबे विच बाणी इउं बयान करदी है गुर की महिमा क्या कहा गुर विवेक सत सर उपवास जुगादी जुग है जुग पूरा परमेसर परमेश्वर दा स्वरूप गुरु गोबिंद सिंह सतगुर दाता मुक्त कराए रोगां सोगां तो मुक्त कराउंदे ने जदों 84 लख जूनां तो मुक्ति दवा सकते ने ते पैरां दीआं बेड़ियां तो मुक्त करना किड्डी वड्डी गल है। भारत गुलाम है इंसानियत ते जुल्म कर रहा औरंगजेब गुरु गोबिंद सिंह बादशाह दा टकराव होया औरंगजेब दे पक्ष विच 22 धार दे राजे और गुजर रंगड़ लुटेरे सारे खलो गए। गुरदेव नूं खत्म करन दे लई 1704 ईस्वी गर्मियां दे विच मई दा महीना आनंदपुर नूं घेरिया जांदा है। इस घेरे दे विच उत्तरी भारत की सारी फौज है, एक तरफ एक फकीर है गुरु गोबिंद सिंह सच्चा पातशाह। शाही फौजा विच नाज़म वज़ीर खां है, जलंधर का सूबा है, कश्मीर का सूबा है, नाल भीम चंद वर्गे राजे ने ते गुरु गोबिंद सिंह पातशाह दे कोल मुठी भर सिंह ने। जदों तुसी इतिहास वाचदे हो अल्लाह यार खान लिखदे ने जिस दम आनंदपुर में सतगुरु मुकीम थे हम गहा घर के लोग थे और कुछ नदीम थे। चारों तरफ से किले को घेरे गनीम थे टूटे से रिज्क दिल सिंगो दो नीम थे। वो 7 महीने घेरा रहा रस्त बस्त जल पानी बंद सी किले अंदर नहीं सी जान दिंदे। 2-2.5 लख दे दरमियान फौजा का घेरा सी। अल्लाह यार खां कहिंदे गुरु गोबिंद सिंह महाराज नालों ये 20 गुणा वड्डा घेरा सी फौज का। सिंगों से बिस्त चंद यह शैखो शाब थे, फारसी च बिस्त चंद 20 गुणा कहते हैं। 7 महीने घेरा पिया रहा जंग जित ना सके। मुगल 22 धार दे राजे उल्टी मौसम की मार झलनी पै गई, पहला गर्मियां फिर वर्खा आई रोग पैदा हुए फिर वो चढ़ गया। फौज बगावत करने तैयार है क्योंकि 2-2.5 लख फौज लई भी भोजन का प्रबंध किदां करना है। पहाड़ी इलाका भुजड़ गया, अखीर इन्हां कपट कीता, इन्हां ने झूठियां कसमां उठाईयां। 22 धार दे राजिआं ने आटे की गोह बनाई नाल छुरी रखी कि तुसी आनंदपुर छड जाओ नाले साडी इज्जत रह जाएगी, तुहाडा धर्म रह जाएगा, तुहानूं चुकण की लोड़ नहीं। जे असी तुहाडे ते हमला करिए ते जिन्ना एक हिंदू नूं गऊ हत्या का पाप है छुरी इसे लई रखी है सानूं उन्ना पाप लगे। दूसरी तरफ मुगलों वालों कुरान दीआं कसमां आईआं, हुण भुखे भाणे जिहड़े सिंह लड़ रहे ने कुछ दावा डोल जेब हो गए, कुछ बिदावा दे गए। इतिहास के विच इहदा जिक्र मिलता है। हुण आपां इह झक कह दिंदे हां वी उह बिदावीए ने। 7 महीने दे लगभग पत्ते खा के रुखां दा साक ला के पानी च उबाल के वह जल छक के घोड़िया की खुराक मुठी मुठी पर छोले खा के इन्हां जंग लड़ी है जिहड़े बिदावीए भी ने। असले टपला खा गए
ਵੀ ਚਲੇ ਜਾਈਏ ਸਰੀਰ ਹੈ ਫਿਰ ਕਿਤੇ ਅਨੰਦਪੁਰ ਮੱਲ ਲਵਾਂਗੇ। ਹੁਣ ਦੀਨ ਦੁਨੀਆਂ ਦੇ ਮੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹਨਾਂ ਨੂੰ ਇੱਕ ਪੱਖ ਕਰਕੇ ਵੀ ਦਿਖਾਈ ਸੀ ਕਿ ਫਿਰ ਨਹੀਂ ਰੁਕੇ। ਜਦੋਂ ਪਹਿਲੇ ਸੁਨੇਹੇ ਆਏ ਨੇ ਤੇ ਮਹਾਰਾਜ ਨੇ ਗੱਡਿਆਂ ਤੇ ਖੱਚਰਾਂ ਤੇ ਜੋ ਵਰਤੋਂ ਵਿੱਚ ਨਹੀਂ ਸੀ ਆਉਣ ਵਾਲਾ ਸਮਾਨ, ਪਾਟੇ ਪੁਰਾਣੇ ਵਸਤਰ, ਘਾਹ ਫੂਸ, ਲੱਕੜਾ ਲੁੱਕੜਾ ਲੱਦ ਕੇ ਤੋ ਪੰਡਾ ਵਧੀਆ ਬਣੀਆਂ ਸਨ ਮਖਮਲ ਦੇ ਕੱਪੜੇ ਦੀਆਂ। ਕਾਸਦ ਦਾ ਸੁਨੇਹਾ ਮਿਲਿਆ ਸੀ ਨੰਦਪੁਰ, ਸ਼ਰਦਵ ਜਾਨ ਬਚੇਗੀ ਧਰਮ ਬਚੇਗਾ, ਕਾਸਦ ਨੂੰ ਹੀ ਸੁਨੇਹਾ ਦੇ ਕੇ ਭੇਜ ਦਿੱਤਾ ਵੀ ਨੰਦਪੁਰ ਛੱਡਣ ਲੱਗੇ। ਅਜੇ ਉਹ ਮਾੜਾ ਜਿਹਾ ਦਰਵਾਜ਼ੇ ਤੋਂ ਬਾਹਰ ਹੋਇਆ ਕਾਫਲਾ, ਉਹ ਮੁਗਲਾਂ ਨੇ ਲੁੱਟ ਲਿਆ। ਗੁਰਦੇਵ ਨੇ ਸਮਝਾਇਆ ਸੀ, ਮੈਨੂੰ ਬੋਲਿਆ ਸਭ ਕੁਛ ਜਾਣਦਾ, ਤੁਸੀਂ ਮਨ ਨਹੀਂ ਪੜ੍ਹਦੇ ਮੈਂ ਮਨ ਪੜ੍ਹਦਾ, ਤੁਸੀਂ ਚੰਮ ਤੱਕ ਸੀਮਿਤ ਹੋ, ਬੰਦਾ ਚੰਮ ਤੋਂ ਅੰਦਰ ਨਹੀਂ ਚਾਤ ਮਾਰਦਾ। ਗੁਰੂ ਪਰਮੇਸ਼ਰ ਹੈ, ਜੋਤ ਸਰੂਪ ਹੈ, ਸਾਡੇ ਅੰਦਰ ਹੈ, ਉਹ ਕਰਤੂਤ ਜਾਣਦਾ ਕਿ ਕਿਸ ਬੰਦੇ ਦੇ ਅੰਦਰ ਪੜਦੇ ਹੇਠਾਂ ਕੀ ਚੱਲ ਰਿਹਾ। ਪਰ ਕਸਮਾਂ ਆਉਂਦੀਆਂ ਹੀ ਰਹੀਆਂ, ਫਿਰ ਵੀ ਕੁਝ ਮਾਫ਼ੀਨਾਮੇ ਆਏ ਜੀ ਗਲਤੀ ਹੋ ਗਈ ਜੇ ਉਹ, ਕੁਝ ਸਿੰਘ ਵਿਦਾਵਾ ਦੇ ਗਏ। ਹੁਣ ਜਦੋਂ ਬੇਦਾਵਾ ਲਿਖ ਦਿੱਤਾ ਗਿਆ ਵੀ ਸਾਡੇ ਤੇ ਤੇਰਾ ਗੁਰੂ ਕੋਈ ਦਾਵਾ ਹੀ ਨਹੀਂ ਹੈ, ਮਹਾਰਾਜ ਨੇ ਇੱਕ ਗੱਲ ਰੱਖੀ ਸੀ, ਇਹ ਬੇਦਾਵਾ ਇਸ ਲਈ ਤੁਹਾਨੂੰ ਆਖਿਆ ਲਿਖਣ ਲਈ, ਕੱਲ੍ਹ ਨੂੰ ਅੱਜ ਛੱਡਦੇ ਹਾਂ ਕਿਲ੍ਹਾ, ਤੁਹਾਡਾ ਕੋਈ ਨੁਕਸਾਨ ਹੋ ਗਿਆ ਤੇ ਲੋਕ ਆਖਣਗੇ ਗੁਰੂ ਨੇ ਕਿਲ੍ਹੇ ਚੋਂ ਕੱਢ ਦਿੱਤੇ ਸਨ, ਨਹੀਂ ਤੇ ਜਾਨ ਬਚ ਸਕ ਗਈ ਸੀ। ਤੋ ਮੇਰੀ ਇੱਥੇ ਕੋਈ ਜ਼ਿੰਮੇਵਾਰੀ ਨਹੀਂ ਹੈ, ਬਾਕੀ ਦਰਵਾਜ਼ਾ ਖੁੱਲ੍ਹਾ ਹੈ। ਕਬੀਰ, ਜਹੈ ਦਰ ਆਵਤ ਜਾਪੇ ਹੋ ਹਟਕੇ ਨਾਹੀ ਕੋਈ, ਗੁਰੂ ਦਾ ਦਰ ਏਦਾਂ ਦਾ ਹੈ, ਮਰਜ਼ੀ ਹੈ ਆ ਮਰਜ਼ੀ ਹੈ ਜਾ, ਤੇਰੇ ਆਇਆ ਗੁਰੂ ਦਾ ਵਾਧਾ ਕੋਈ ਨਹੀਂ ਤੇ ਤੇਰੇ ਜਾਇਆ ਗੁਰੂ ਨੂੰ ਘਾਟਾ ਕੋਈ ਨਹੀਂ। ਆਵੇਗਾ ਝੋਲੀ ਤੇਰੀ ਭਰੇਗੀ, ਜਾਵੇਗਾ ਝੋਲੀ ਤੇਰੀ ਖਾਲੀ ਹੋਵੇਗੀ, ਗੁਰੂ ਨੂੰ ਇਹਦੇ ਨਾਲ ਕੀ ਫਰਕ ਹੈ, ਤੂੰ ਪਿੱਛੇ ਹਟਦਾ ਇੱਥੇ ਹੋਰ ਲੱਖਾਂ ਮੰਨਣ ਵਾਲੇ ਨੇ। ਰੱਬ ਨੂੰ ਥੋੜ੍ਹਾ ਕੋਈ ਫਰਕ ਪੈਂਦਾ ਹੈ ਕਿ ਸਾਡਾ ਹੀ ਭੁਲੇਖਾ ਹੁੰਦਾ ਵੀ ਮੈਂ ਪਾਸੇ ਹੋ ਗਿਆ ਤੇ ਪਤਾ ਨਹੀਂ ਗੁਰਦੁਆਰੇ ਨੂੰ ਜਿੰਦਾ ਨਹੀਂ ਮਰ ਜਾਣਾ, ਇਹ ਵਾਧੂ ਦੇ ਭੁਲੇਖੇ ਨੇ। ਹੁਣ ਉੱਥੇ ਲਿਖਤ ਪੜ੍ਹਤ ਹੋਈ ਹੈ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਵੀ ਸੰਤੋਖ ਸਿੰਘ ਲਿਖਦੇ ਨੇ, ਯਾ ਤੇ ਲਿਖ ਲਿਖ ਸਕਲ ਬਦਾਵਾ ਚਲੇ ਜਾਓ ਜਿੱਤ ਜਿਹ ਮਨ ਭਾਵਾ, ਗੁਰਾਂ ਨੇ ਆਖਿਆ ਸੀ ਇੰਨਾ ਬਦਾਵਾ ਲਿਖ ਦਿੱਤਾ ਇਹ ਚਲੇ ਗਏ। ਜਿਹੜੇ ਕਦੇ ਕਿਹਾ ਕਰਦੇ ਸੀ ਨਾ ਗੁਰ ਉੱਪਰ ਸਦਾ ਕੁਰਬਾਨ, ਇਸੋਂ ਆਪਾਂ ਵਾਰਾਂਗੇ, ਅੱਜ ਖੇਡ ਐਸੀ ਹੋਈ ਚਲੇ ਗਏ। ਵੈਸੇ ਤੇ ਭਗਤਾਂ ਬਾਣੀ ਚ ਆਖਿਆ ਭੁੱਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਕੀਜੈ, ਭੁੱਖਿਆ ਭਗਤੀ ਕਰਨੀ ਔਖੀ ਵੀ ਹੈ, ਇਹ ਬੜਾ ਮੁਸ਼ਕਲ ਕਰਮ ਹੈ। ਇੱਧਰ ਫਿਰ ਜੰਗ ਲੜੀ ਆ ਰਹੀ ਹੈ, ਭਗਤੀ ਨਾਲੋਂ ਵੀ ਕਠਿਨ ਕਾਰਜ ਹੈ। ਉਧਰੋਂ ਅਖੀਰ ਫਿਰ ਔਰੰਗਜ਼ੇਬ ਦੀ ਕੁਰਾਨ ਦੀ ਚਿੱਠੀ ਆਉਂਦੀ ਹੈ, ਮਹਾਰਾਜ ਕਪਟ ਕੀਤਾ ਮੇਰੇ ਬੰਦਿਆਂ ਤੁਹਾਡੇ ਨਾਲ, ਫੌਜ ਵਿੱਚੋਂ ਦੌੜਾ ਦਿੱਤੇ ਗਏ ਨੇ, ਮੈਂ ਕੁਰਾਨ ਦੀ ਕਸਮ ਉਠਾਉਂਦਾ ਅਨੰਦਪੁਰ ਛੱਡੋ, ਤੁਸੀਂ ਦਾਤੇ ਹੋ, ਤੁਸੀਂ ਝੋਲੀਆਂ ਭਰਨ ਵਾਲੇ ਹੋ, ਜੇ ਨਾ ਛੱਡਿਆ ਕੱਲ੍ਹ ਨੂੰ ਲੋਕਾਈ ਆਖੇਗੀ ਇੱਕ ਜ਼ਮੀਨ ਦੇ ਟੁਕੜੇ ਪਿੱਛੇ ਇੰਨੀ ਕਤਲੋਗਾਰਤ ਮਚਾਈ ਗਈ। ਗੁਰੂ ਗੋਬਿੰਦ ਸਿੰਘ ਫਕੀਰ ਹੁੰਦਿਆਂ ਵੀ ਲਾਲਚ ਕਰਦੇ ਰਹੇ ਸੀ ਜ਼ਮੀਨ ਦੇ ਟੁਕੜੇ ਦਾ, ਤੁਸੀਂ ਚਲੇ ਜਾਓ। ਇਤਨੇ ਮੇ ਇਤਲਾ ਹੋਈ ਕਿ ਕਾਸਦ ਇੱਕ ਆਇਆ ਹੈ, ਸਰਹੰਦ ਕੇ ਨਵਾਬ ਕਾ ਪੈਗਾਮ ਲਾਇਆ ਹੈ, ਕਾਸਦ ਨੇ ਆ ਕੇ ਸੁਨੇਹਾ ਦੇ ਦਿੱਤਾ, ਦੁਨੀਆ ਕੇ ਹਮ ਤੋ ਦੀਨ ਕੇ ਤੁਮ ਪਾਤਸ਼ਾਹ ਹੋ, ਆਤਾ ਨਹੀਂ ਯਕੀਨ ਕੇ ਦੁਨੀਆ ਕੀ ਤੁਮੇ ਚਾਹਾ ਹੋ। ਔਰੰਗਜ਼ੇਬ ਦਾ ਸੁਨੇਹਾ ਹੈ ਵੀ ਮੈਂ ਤੇ ਆ ਦੁਨੀਆ ਦਾ ਬਾਦਸ਼ਾਹ, ਮੇਰੇ ਕੋਲ ਤੇ ਕਿਲੇ ਫੌਜਾਂ ਚਾਹੀਦੇ ਨੇ, ਤੁਸੀਂ ਹੋ ਧਰਮ ਦੇ ਬਾਦਸ਼ਾਹ ਦੀਨ ਦੇ, ਤੁਸੀਂ ਕਿਲੇ ਤੇ ਫੌਜਾਂ ਕੀ ਕਰਨੀਆਂ,
झगड़ा कर लो, सिंघां नूं इत्थों लैके चले जाओ।